इंद्रजीत सिंह नाम है मेरा। इंद्रजीत जी गल की हाँ हुई सी उत्थे? वो मैच खेड के निकल के आए हैं बाहर, पिछों गोली चलाई गए ने। की मैच मैच की खेलते सी, गोली चलाने वाले बंदे कौन है? वो मैं हजे नहीं दस सकता। हाँ जी स्विफ्ट गड्डी सी, वाइट रंग दी, बंदे पछाने हैं मैं तो हजे नहीं दस सकता। मैं बाद चो एक ही फायर होया जी घरे, मेरे घर के गया तीन फायर तो मेरे ते एक गाह कीता। स्विफ्ट गड्डी है वाइट रंग दी, कोई जान मेरी तो कोई एडी नहीं हैगी किसी ना भी। काम की करते हो? मैं फॉरन तो आया जी। ओके हाँ जी पता लगा कबड्डी खिलाड़ी हो तुसी? हाँ जी मैं उत्थे यूरोप च खेडदा, मैं उत्थे इत्थे भी आया मैं खेडन दा। हाँ जी कोई पुरानी दुश्मनी है कि नहीं? नहीं मेरा कोई दुश्मनी नहीं किसी ना जी, पता ही कख नहीं है इन्हां नूं ते। मसला ब्रदर पता नहीं लगा कि कबड्डी कप अपना खेड के आए है पिछों अपना टोले पिंड तो, जबकि बंदा आया भी मुंडा फॉरन तो है। यदि कोई इत्थे किसी नाल वैर विवाद नहीं हैगा, अपना वधिया अपने गेम दे विच ध्यान है, तां पता नहीं लगा कोई पिछों आके पता नहीं किहड़े पिंड विकते वेरीफाई हजे पुत प्रॉपर नहीं पता हैगा किहदे नाल की होया, पर पिछों आके कोई हमला करता किसी ने गोली मार दी। पता लगा किन्ने बंदे सी करते सी ब्रदर? गड्डी च कह रहा है, गड्डी च सारे ने उत्थे जिन्ने भी बंदे खड़े सी ना उत्थे, ओ अपन नूं सुनन च इही आ रहा कि ओह गड्डी च आए सी, स्विफ्ट गड्डी सी, ते हुण किहड़े मुंडे आ हुण किहड़े आ ओह ते आपे पुलिस तफतीश करूगी अपनी। मूल बैठे हुए सी इन्हां दा पता नहीं प्रॉपर, ते तकरीबन पता ही है उन्हां नूं, पुलिस वालियां नूं सारा पता ही हुंदा है, आपे करनगे तफतीश उत्थों कढ़नगे पुलिस वाले। टूरनामेंट सी पिछों पता नहीं कौन आया, पिछों खैर करता उन्हां दे पट ते उत्ते तां गोली वज्जी सी उन्हां दे उत्ते सिविल हॉस्पिटल। स्विफ्ट गड्डी सीधा पता नहीं कुछ कौन सी कौन किन्ने मारी की पता कुछ। इंद्रजीत सिंह नागरा जी की काम करता? वो फॉरन कबड्डी खेडते जी। हाँ जी पता लगा कि खेल के आया सी कित्थों खेल के? ठौला पिंड तो खेड के आया सी, तो वो खेड के सैमीफाइनल खेड के बाहर गए तो पिछे खोच तो गोली मार वज्जी है, पता नहीं किन्ने मारी क्यों। नहीं पता लगा किन्ने बंदे सीगे? इन्ना नहीं पता लगा जी। जे गल करिए कंडीशन दी, कितना दी कंडीशन आ उहदी? उहनां दी हुण पुछ बोल नहीं रहा पता नहीं ठीक है उहदा, वैसे तां हुण ट्रीटमेंट चलदा देखो बाकी। गल करिए गोली दी, गोली कित्थे लगी है? गोली खोच ते लगी पट ते बैक साइड, ते जिहड़े बंदे ने गोली चलाई खबर मिली कि ठौला पिंड कबड्डी का टूरनामेंट हो रहा है, उत्थे इंद्रजीत सिंह जिहड़ा हैगा कहाले पिंड दा इटली तो आया कबड्डी खेडण, सैमीफाइनल मैच जिहड़ा वो खेल रहा सी तो बाहर आया, तो एक जिंदर पिंड सुनड़ा थाना सदर कपूरथले का लड़का सी, उहदे नाल दो लड़के होर सी स्विफ्ट कार च आए, उन्हें आउंदे जिहड़े उहदी गोली मारी, जिहड़ी खब्बी लत्त की खोच च उहदी गोली लगी है। पहलां इह सिविल हस्पताल लैके गए ने, हुण इहनूं अर्थोनेवा च जिहड़ा हैगा इहदा ट्रीटमेंट करा रहे ने, फिर जदों भी सानूं अपनी हुणी स्टेटमेंट देगा जां उहदा कोई लागे मौके दा गवाह देगा असीं उसे वेले एफ आई आर दर्ज करके। सर जे गल करिए जिथे गोली चली उत्थों सीसीटीवी फुटेज कढ़ाई होए कि दिखिया होए? अजी वो असीं जिहड़ी इन्वेस्टिगेशन है इहदे स्टेटमेंट तों लिख के एफ आई आर दर्ज करके फिर मौके ते जाके करांगे। कोई पुरानी कोई रंजिश वगैरह होए जिद्दां खिलाड़ी हैगा कबड्डी खेल के आया जिद्दां? कोई ना कोई गल तां होएगी जी, देखो जिहड़ी कोई किसी नूं गोली मारना कोई ना कोई रीजन तां होएगा ही, पर वो रीजन की आ ਉਹ ਐਕਚੁਅਲੀ ਇਹਦੇ ਜਦੋਂ ਬਾਹਰ ਆਣ ਕੇ ਸਾਨੂੰ ਸਟੇਟਮੈਂਟ ਦੇਗਾ ਪਰਸਨਲੀ ਦੱਸੇਗਾ, ਕਿਉਂਕਿ ਉਹਦੇ ਦੋਸਤ ਕਿਸੇ ਨੇ ਨਹੀਂ ਦੱਸਿਆ, ਮੌਕੇ 'ਤੇ ਸਾਰੇ ਹੈਗੇ ਸੀ, ਉਹ ਦੱਸ ਨਹੀਂ ਸਕੇ ਅਜੇ ਤੱਕ ਵੀ ਕੀ ਰੀਜਨ ਹੈਗਾ ਗੋਲੀ ਚਲਾਉਣ ਦਾ। ਹੁਣ ਜੇ ਗੱਲ ਕਰੀਏ ਮੌਕੇ 'ਤੇ ਕਿਹਦੇ ਬਿਆਨਾਂ 'ਤੇ ਪਰਚਾ ਦਰਜ ਹੋ ਰਿਹਾ, ਕਿੰਨੇ ਬੰਦਿਆਂ 'ਤੇ ਹੋ ਰਿਹਾ? ਅਸੀਂ ਇਹਨਾਂ ਨੂੰ ਜਿੰਨੇ ਵੀ ਮੌਕੇ ਦੇ ਬੰਦੇ ਆ ਕਿ ਸਾਰਿਆਂ ਨੂੰ ਇਹ ਰਿਕੁਐਸਟ ਕਰ ਰਹੇ ਹਾਂ ਵੀ ਸਾਨੂੰ ਕੋਈ ਵੀ ਇੱਕ ਜਣਾ ਜਿਹੜਾ ਆਪਣੀ ਸਟੇਟਮੈਂਟ ਲਿਖਾਵੇ ਤਾਂ ਜੋ ਅਸੀਂ ਐਫ ਆਈ ਆਰ ਲੋਜ਼ ਕਰਕੇ ਕਾਰਵਾਈ ਸ਼ੁਰੂ ਕਰ ਦਈਏ। ਜਿੱਦਾਂ ਤੁਸੀਂ ਕਹਿ ਰਹੇ ਕਬੱਡੀ ਖਿਲਾੜੀ ਹੈਗਾ, ਕਬੱਡੀ ਖਿਲਾੜੀ ਦੇ ਨਾਲ ਨਾਲ ਇਹਨਾਂ ਹੋਰ ਵੀ ਯਾਰ ਦੋਸਤ ਹੋਣਗੇ, ਉਹਨਾਂ ਨੇ ਕੋਈ ਸਟੇਟਮੈਂਟ ਨਹੀਂ ਦਿੱਤੀ? ਨਹੀਂ ਜੀ ਅਜੇ ਜਸਟ ਅਸੀਂ ਵੀ ਹੁਣੇ ਆਏ ਹੀ ਹਾਂ ਕਿਉਂਕਿ ਅਸੀਂ ਸਿਵਲ ਹਸਪਤਾਲ ਚਲ ਗਏ ਸੀ, ਹੁਣ ਇੱਥੇ ਆਣ ਕੇ ਅਰਥੋਨੇਵਾ 'ਚ ਆਏ ਹਾਂ, ਹੁਣ ਅਸੀਂ ਇਹਨਾਂ ਨਾਲ ਗੱਲ ਕਰ ਰਹੇ ਹਾਂ, ਹੁਣ ਡਿਸਕਸ ਕਰਨਗੇ ਆਪਸ 'ਚ, ਇਹ ਚਾਹੁੰਦੇ ਆ ਵੀ ਥੋੜ੍ਹਾ ਅਸੀਂ ਉਹ ਮੁੰਡੇ ਨਾਲ ਵੀ ਸਲਾਹ ਕਰਕੇ ਫਿਰ ਹੀ ਸਟੇਟਮੈਂਟ ਦਈਏ ਜੀ। ਜੇ ਗੱਲ ਕਰੀਏ ਲੋਅ ਐਂਡ ਆਰਡਰ ਦੀ, ਲੋਅ ਐਂਡ ਆਰਡਰ ਕਿੱਥੇ ਖੜਾ ਸਰ? ਲੋਅ ਐਂਡ ਆਰਡਰ ਬਿਲਕੁਲ ਬਰਕਰਾਰ ਆ, ਕੋਈ ਇਸ ਦੀ ਗੱਲ ਨਹੀਂ ਹੁੰਦੀ, ਕਈ ਵਾਰੀ ਛੋਟੇ ਛੋਟੇ ਡਿਸਪਿਊਟ ਜਿਹੜੇ ਉਹ ਜ਼ਰੂਰ ਹੁੰਦੇ ਆ, ਸਾਡੀ ਨਜ਼ਰਾਂ 'ਚ ਵੀ ਕੋਈ ਬਹੁਤਾ ਵੱਡਾ ਡਿਸਪਿਊਟ ਨਹੀਂ ਹੈਗਾ, ਉਹਨੂੰ ਅਸੀਂ ਜਲਦੀ ਤੋਂ ਜਲਦੀ ਫੜ ਲਾਂਗੇ, ਲੋਅ ਐਂਡ ਆਰਡਰ ਦੀ ਕੋਈ ਪ੍ਰੋਬਲਮ ਨਹੀਂ ਇਸ ਕੇਸ ਦੇ ਨਾਲ। ਇਹ ਜ਼ਰੂਰ ਜਿਹੜਾ ਹੈਗਾ ਜੀ ਕੋਈ ਲਾਇਸੈਂਸੀ ਤਾਂ ਨਹੀਂ ਹੋਏਗਾ ਜਿਸ ਤਰੀਕੇ ਨਾਲ ਇਹ ਘਟਨਾ ਵਾਪਰੀ ਆ, ਹੋ ਸਕਦਾ ਕੋਈ ਜਿਹੜਾ ਹੈਗਾ ਨਜਾਇਜ਼ ਹਥਿਆਰ ਹੋਵੇ,
ਕਿਤੇ ਨਾ ਕਿਤੇ ਪੁਲਿਸ ਕਮਜ਼ੋਰ ਦਿਖਦੀ ਪਈ ਨਾ, ਜਿਹੜੇ ਬੰਦੇ ਲਾਇਸੈਂਸ ਦੇ ਜਿਨ੍ਹਾਂ ਨੇ ਲਾਇਸੈਂਸ ਰੱਖਿਆ ਹੋਇਆ ਉਹ ਤਾਂ ਜਮ੍ਹਾਂ ਕਰਾ ਰਹੇ, ਜਿਨ੍ਹਾਂ ਕੋਲ ਦੇਸੀ ਵਗੈਰਾ ਲਾਇਸੈਂਸ ਤੋਂ ਵਗੈਰਾ ਹੋਏ ਉਹ ਇਸ ਅਸਲੇ ਨਾਲ ਕੰਮ ਕਰਦੇ ਪਏ। ਨਹੀਂ ਨਹੀਂ ਇਹਦੇ 'ਚ ਪੁਲਿਸ ਕਮਜ਼ੋਰ ਵਾਲੀ ਕੋਈ ਗੱਲ ਨਹੀਂ ਹੁੰਦੀ, ਇਹ 'ਚ ਇਹ ਹੁੰਦਾ ਵੀ ਕ੍ਰਿਮੀਨਲ ਹਮੇਸ਼ਾ ਹੀ ਕ੍ਰਾਈਮ ਕਰਦਾ, ਪੁਲਿਸ ਦਾ ਕੰਮ ਹੈ ਉਹਨੂੰ ਟਰੇਸ ਕਰਨਾ, ਡਿਟੈਕਟ ਕਰਨਾ, ਇਹਦੇ ਨਾਲ ਕੋਈ ਕਮਜ਼ੋਰੀ ਵਾਲੀ ਗੱਲਾਂ ਨਹੀਂ ਹੁੰਦੀਆਂ। ਇਹ ਤਾਂ ਚਲੋ ਤੁਸੀਂ ਸਾਡੇ ਸੱਜਣ ਮਿੱਤਰ ਹੋ, ਇੱਦਾਂ ਦੀ ਗੱਲ ਕੋਈ ਨਹੀਂ ਹੁੰਦੀ ਵੀ ਇੱਕ ਗੋਲੀ ਕਿਸੇ ਦੇ ਮਾਰ ਗਿਆ ਤਾਂ ਪੁਲਿਸ ਕਮਜ਼ੋਰ ਹੋ ਗਈ। ਪੁਲਿਸ ਅਕਸਰ ਇਹੋ ਜਿਹੇ ਅਪਰਾਧੀਆਂ ਨੂੰ ਫੜ ਕੇ ਅਕਸਰ ਜੇਲ੍ਹ ਭੇਜਦੀ ਆ, ਸਜ਼ਾ ਦਵਾਉਂਦੀ ਆ, ਠੀਕ ਹੈ, ਪੁਲਿਸ ਨੂੰ ਇਹ ਤੋਂ ਡਰਨ ਦੀ ਜ਼ਰੂਰਤ ਨਹੀਂ। ਅਗਰ ਗੱਲ ਕਰੀਏ ਜੋ ਉੱਪਰ ਦੇ ਵੱਲ ਕੋਈ ਖਬਰ ਹੈ ਕਿ ਜਿਹੜਾ ਜਿੰਦਰ ਨਾਮ ਦਾ ਵਿਅਕਤੀ ਜਿਹਦੇ ਨਾਮ ਤੁਸੀਂ ਲਿਆ ਉਹ ਤੋਂ ਪਹਿਲਾਂ ਵੀ ਕਈ ਮਾਮਲੇ ਜਿਹੜੇ ਦਰਜ ਹੈ ਲੇਕਿਨ ਹਜੇ ਤੱਕ ਪੁਲਿਸ ਨੂੰ ਆਪਦੀ ਪਕੜ ਤੋਂ ਦੂਰ ਹੈ। ਦੇਖੋ ਜੀ ਮੈਂ ਪਰਸਨਲੀ ਤੌਰ 'ਤੇ ਇਸ ਬੰਦੇ ਨੂੰ ਨਹੀਂ ਜਾਣਦਾ, ਨਾ ਹੀ ਮੇਰੀ ਪੁਲਿਸ ਲਾਂਬੜੇ ਨੂੰ ਪਤਾ ਇਸ ਬਾਰੇ। ਜੇ ਇੱਦਾਂ ਦਾ ਹੋਏਗਾ ਤਾਂ ਕੋਈ ਗੱਲ ਨਹੀਂ, ਜੋ ਪਹਿਲੀ ਪੁਲਿਸ ਨਹੀਂ ਫੜ ਸਕੀ ਤਾਂ ਅਸੀਂ ਜ਼ਰੂਰ ਫੜ ਕੇ ਵਾਲਾ। ਜਿੱਦਾਂ ਤੁਸੀਂ ਕਹਿ ਰਹੇ ਤੁਹਾਨੂੰ ਨਹੀਂ ਪਤਾ, ਤੁਹਾਨੂੰ ਲਾਂਬੜੇ ਥਾਣੇ ਨਹੀਂ ਪਤਾ, ਥੱਲੇ ਅਧਿਕਾਰੀਆਂ ਨੂੰ ਤਾਂ ਪਤਾ ਨਾ ਕੌਣ ਆ। ਨਹੀਂ ਤੁਸੀਂ ਮੈਂ ਦੇਖਿਆ ਨਹੀਂ, ਡਿਸਟ੍ਰਿਕਟ ਕਪੂਰਥਲੇ 'ਚ ਸੁਨੜਾ ਪਿੰਡ ਪੈਂਦਾ ਆ, ਉਹ ਕੋਈ ਸਾਡੇ ਡਿਸਟ੍ਰਿਕਟ ਜਲੰਧਰ ਦਾ ਨਹੀਂ ਹੈਗਾ ਅਪਰਾਧੀ। ਅਸੀਂ ਕੋਈ ਗੱਲ ਨਹੀਂ, ਉਹਦੀ ਸਾਰਾ ਰਿਕਾਰਡ ਜਿਹੜਾ ਵਿਦਨ ਅੱਧੇ ਘੰਟੇ ਦੇ ਵਿੱਚ ਕਢਾ ਕੇ ਸਾਰਾ ਪਤਾ ਲੱਗ ਜਾਏਗਾ। ਯਾਨੀ ਕਿ ਕਪੂਰਥਲੇ ਦੀ ਜਿਹੜੀ ਪੁਲਿਸ ਨਾ ਉਹਦਾ ਪੁਲਿਸ ਦੀ ਜੇ ਪੁਲਿਸ ਹੈਗੀ ਉਹਨਾਂ ਵਾਰਤਾਲਾਪ ਤੱਕ ਕਰੋਗੇ ਤੁਸੀਂ? ਬਿਲਕੁਲ ਜੀ, ਅਸੀਂ ਉਹਦਾ ਇਹਨਾਂ ਦੀ ਸਟੇਟਮੈਂਟ ਤੋਂ ਬਾਅਦ ਉਹਦੇ ਫਾਦਰ ਦਾ ਨਾਂ ਕੀ ਹੈ ਇਮੀਡੀਏਟਲੀ ਅਸੀਂ ਉਹਦਾ ਜਿਹੜਾ ਹੈਗਾ ਆ ਕ੍ਰਿਮੀਨਲ ਸਾਰਾ ਰਿਕਾਰਡ ਕਢਾ ਲੈਣਾ, ਸਾਨੂੰ ਉਹ ਸਾਰੀ ਇਨਫੋਰਮੇਸ਼ਨ ਆ ਜਾਣੀ। ਕੋਈ ਸੀਸੀਟੀਵੀ ਫੁਟੇਜ? ਨਹੀਂ ਅਜੇ ਅਸੀਂ ਮੌਕੇ ਤੇ ਗਏ ਨਹੀਂ ਜੀ। ਸਰ ਅਗਰ ਗੱਲ ਕਰੀਏ ਸਰ, ਹਲੀ ਹਲੀ ਸੂਤਰਾਂ ਵੱਲੋਂ ਪਤਾ ਲੱਗਾ ਤੁਹਾਡੇ ਐਸਐਚਓ ਜਿਹੜੇ ਲੰਬੜੇ ਦੇ ਹੈਗੇ ਉੱਥੇ ਮੌਕੇ ਤੇ ਖੜੇ ਹੋਏ ਆ? ਨਹੀਂ ਨਹੀਂ ਉਹ ਮੌਕੇ ਤੇ ਨਹੀਂ ਖੜਾ ਉਹ। ਅਸੀਂ ਐਸਐਚਓ ਸਾਹਿਬ ਨਾਲ ਗੱਲ ਵੀ ਕੀਤੀ, ਉਹ ਕਹਿੰਦੇ ਮੈਨੂੰ ਮੌਕੇ ਦਾ ਨਹੀਂ ਪਤਾ ਕਿੱਥੇ ਗੋਲੀ ਚੱਲੀ ਆ, ਏਸੀਪੀ ਸਾਹਿਬ ਨਾਲ ਵੀ ਗੱਲ ਹੋਈ ਆ, ਡੀਐਸਪੀ ਸਾਹਿਬ ਨਾਲ ਵੀ ਗੱਲ ਹੋਈ, ਕਹਿੰਦੇ ਮੈਨੂੰ ਪਤਾ ਹੀ ਨਹੀਂ ਕੁਝ। ਨਹੀਂ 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 ਉਹ ਐਕਚੁਅਲੀ ਨਾ ਇਹਦੇ 'ਚ ਦੋ ਜਗ੍ਹਾ ਕਹਿੰਦੇ ਗੋਲੀ ਚੱਲੀ ਆ, ਇੱਕ ਇਹਦੇ ਇੰਦਰਜੀਤ ਜਿਹੜਾ ਇੱਥੇ ਦਾਖਲ ਹੈ ਉਹਦੇ ਘਰ ਚੱਲੀ ਆ। ਮੇਰਾ ਐਸਐਚਓ ਦੇ ਇਸ ਟਾਈਮ ਘਰ ਗਿਆ ਪਹਿਲਾਂ ਮੌਕੇ 'ਤੇ, ਕਿਉਂਕਿ ਸਾਨੂੰ ਟੈਲੀਫੋਨ 'ਤੇ ਇਨਫੋਰਮੇਸ਼ਨ ਕੋਈ ਲਵ ਨਾਂ ਦਾ ਲੜਕਾ ਸੀ ਉਹਨੇ ਦਿੱਤੀ ਸੀ। ਮੇਰਾ ਐਸਐਚਓ ਜਿਹੜਾ ਉਹ ਅਠੌਲੇ ਪਿੰਡ ਚੱਲ ਗਿਆ, ਮੈਂ ਜਿਹੜਾ ਸਿੱਧਾ ਸਿਵਲ ਹਸਪੀਟਲ ਚੱਲ ਗਿਆ। ਯਾਨੀ ਘਰ ਕਿੰਨੇ ਫਾਰ ਹੋਏ ਪਏ ਇਹਨਾਂ ਦੇ? ਅਜੇ ਕੋਈ ਕਲੀਅਰ ਨਹੀਂ ਹੋ ਰਿਹਾ, ਘਰਦਿਆਂ ਨੇ ਕੀਤਾ ਜੀ। ਸਰ ਅਗਰ ਗੱਲ ਕਰੀਏ ਗੋਲੀ ਚੱਲਣ ਦੀ, ਤਕਰੀਬਨ ਜਿਹੜੀ ਅੱਧੇ ਤੋਂ ਪੌਣੇ ਘੰਟੇ ਬਾਅਦ ਜਿਹੜੀ ਪੁਲਿਸ ਹੈ ਉਹ ਪਹੁੰਚਦੀ ਹੈ ਘਰ ਜਾਂਦੀ ਹੈ, ਲੇਕਿਨ ਸਭ ਤੋਂ ਪਹਿਲਾਂ ਜਦੋਂ ਜਿਸ ਦੀ ਗੋਲੀ ਲੱਗਦੀ ਹੈ ਉਹ ਸਿਵਲ ਹਸਪਤਾਲ ਦੇ ਵਿੱਚ ਹੁੰਦਾ, ਇਨਫੋਰਮੇਸ਼ਨ ਦੇ ਦਿੱਤੀ ਗਈ ਸੀ ਕਿ ਸਿਵਲ ਹਸਪਤਾਲ, ਲੇਕਿਨ ਪੁਲਿਸ ਉੱਥੇ ਨਹੀਂ ਆਉਂਦੀ ਉਹ ਪਤਾ ਲੱਗਦਾ। ਜੇ ਪੁਲਿਸ ਨੂੰ ਮੇਰੇ ਮਿੱਤਰ ਜੀ ਅੱਧਾ ਘੰਟਾ ਹੀ ਉੱਥੇ ਤੱਕ ਪਹੁੰਚਦਾ ਲੱਗਦਾ ਹੈ ਤਾਂ ਕਿੱਦਾਂ ਪੋਸੀਬਲ ਹੈ ਪੁਲਿਸ ਉਦੋਂ ਪਹਿਲਾਂ ਪਹੁੰਚ ਜਾਏਗੀ ਉੱਥੇ? ਮੈਂ ਸਿਵਲ ਦੀ ਗੱਲ ਕਰ ਰਿਹਾ ਸਰ, ਸਿਵਲ ਦੀ ਜਦੋਂ ਇਨਫੋਰਮੇਸ਼ਨ ਗਈ ਹੈ ਉਸ ਤੋਂ ਬਾਅਦ ਅੱਧੇ ਤੋਂ ਪੌਣਾ ਘੰਟਾ ਜਿਹੜਾ ਸਿਵਲ ਦੇ ਵਿੱਚ ਰਿਹਾ ਹੁੰਦਾ, ਤਦ ਤੱਕ ਪੁਲਿਸ ਨਹੀਂ ਪਹੁੰਚੀ। ਨਹੀਂ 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 ਪੁਲਿਸ ਨੂੰ ਜਦੋਂ ਪਤਾ ਲੱਗਾ ਪੁਲਿਸ ਵਿਦਆਊਟ ਐਨੀ ਡਿਲੇ, ਅਸੀਂ ਇਹ ਸਾਬਤ ਕਰ ਸਕਦੇ ਪੁਲਿਸ ਇਹ 'ਚ ਡਰੇ ਨਹੀਂ ਹੈਗੀ। ਜੇ ਗੱਲ ਕਰੀਏ ਜਿਹੜਾ ਬੰਦੇ ਦੀ ਗੋਲੀ ਵੱਜੀ ਹੈ ਉਹਦੀ ਕੀ ਕੰਡੀਸ਼ਨ ਆ ਹੁਣ? ਉਹਦੀ ਕੋਈ ਜਿਸ ਤਰੀਕੇ ਦੇ ਜਿਸ ਜਗ੍ਹਾ 'ਤੇ ਗੋਲੀ ਲੱਗੀ ਆ ਉਹ ਆਊਟ ਆਫ ਡੇਂਜਰ ਆ, ਉਹ 'ਚ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਹੁੰਦੀ। ਪਰ ਫਿਰ ਵੀ ਇਹ ਗੱਲ ਜਿਹੜੀ ਹੈ ਇਹ ਡਾਕਟਰ ਹੀ ਜ਼ਿਆਦਾ ਬੈਟਰ ਦੱਸ ਸਕਦੇ ਜੋ ਉਹਦਾ ਟ੍ਰੀਟਮੈਂਟ ਕਰ ਰਹੇ ਨੇ, ਕਿਉਂਕਿ ਇਹਨਾਂ ਨੇ ਉੱਥੇ ਵੀ ਸਿਵਲ ਹਸਪਤਾਲ 'ਚ ਵੀ ਇਹਨਾਂ ਕਿਹਾ ਵੀ ਅਸੀਂ ਬੈਟਰ ਟ੍ਰੀਟਮੈਂਟ ਕਰਵਾਉਣਾ ਚਾਹੁੰਦੇ ਹਾਂ, ਇਸ ਕਰਕੇ ਹਰ ਕੋਈ ਚਾਹੁੰਦਾ ਪ੍ਰਾਈਵੇਟ ਹਸਪੀਟਲ 'ਚ ਬੈਟਰ ਟ੍ਰੀਟਮੈਂਟ ਮਿਲਦਾ, ਇਸ ਕਰਕੇ ਇੱਥੇ ਲਾਏ ਤੇ। ਹੁਣ ਜੇ ਗੱਲ ਕਰੀਏ ਮੁੱਢਲੀ ਕਾਰਵਾਈ, ਮੁੱਢਲੀ ਕਾਰਵਾਈ ਕੀ ਕੀਤੀ ਜਾ ਰਹੀ ਹੈ? ਮੁੱਢਲੀ ਕਾਰਵਾਈ ਜੋ ਵੀ ਹੋਣੀ ਆ ਉਹ ਨੰਬਰ 1 ਤੇ ਪਹਿਲਾਂ ਸਟੇਟਮੈਂਟ ਹੋਣੀ ਆ। ਸਟੇਟਮੈਂਟ ਤੋਂ ਬਾਅਦ ਹੀ ਅਸੀਂ ਜਿਹੜੀਆਂ ਜਦੋਂ ਸਾਨੂੰ ਉਹਦਾ ਪ੍ਰੋਪਰ ਪਤਾ ਲੱਗ ਗਿਆ ਵੀ ਕਿਹੜੇ ਕਿਹੜੇ ਲੜਕੇ ਆਏ ਸੀ ਨਾਲ, ਦੋ ਕੌਣ ਨੇ, ਸਵਿਫਟ ਕਾਰ ਦਾ ਨੰਬਰ ਕੀ ਸੀ, ਉਹ ਸਾਰੀਆਂ ਚੀਜ਼ਾਂ ਟਰੇਸ ਕਰਕੇ ਅਸੀਂ ਦੈਨ ਉਸ ਤੋਂ ਬਾਅਦ ਹੀ ਰੇਡ ਕਰਾਂਗੇ। ਸਰ ਇਸ ਘਟਨਾ ਦੀ ਕੋਈ ਸੀਸੀਟੀਵੀ ਵੀ ਆਈ ਸਾਹਮਣੇ? ਨਹੀਂ ਅਜੇ ਤੱਕ ਨਹੀਂ ਮੇਰੇ ਕੋਈ ਨੋਟਸ। ਸਰ ਪਤਾ ਲੱਗਿਆ ਕਿਸ ਪਿਸਟਲ ਦੇ ਜਿਹੜੀ ਇਹ ਫਾਇਰ ਹੋਇਆ ਕੁਝ ਇਸ ਤਰੀਕੇ ਜਾਂਦੇ? ਉਹ ਜਦੋਂ ਅਸੀਂ ਦਾ ਜਿਹੜਾ ਅੰਦਰ ਸਿੱਕਾ ਰਹਿ ਜਾਂਦਾ ਨਾ ਉਹਦੇ ਤੋਂ ਅਸੀਂ ਸਾਨੂੰ ਟਰੇਸ ਹੋ ਜਾਏਗਾ ਕਿ ਕਿਹੜੇ ਬੋਰਡ ਦਾ ਫਾਇਰ ਹੋਇਆ। अलीशा बेगम, ना कोई चैलेंज ना कोई इनाम, सिर्फ काम को सलाम। वशीकरण करवाना हो या तुड़वाना हो, प्यार में धोखा, शादी के लिए माँ बाप का ना मानना, काम वही जो सर चढ़कर बोले, इधर उधर ना भटके, दुआ भी तकदीर बदल सकती है। सोचने से नहीं फोन करने से दुख दूर होंगे। झूठे और मीठे बनकर लूटने वालों से सावधान। हर समस्या का समाधान 3 दिनों में किया जाता है। अगर आपकी किस्मत में लॉटरी है तो इसे कैसे हासिल करें? सुपर स्पेशलिस्ट। पति पत्नी में अनबन, प्रेम विवाह, नौकरी, कारोबार में रुकावट, कोर्ट केस, तलाक केस, सौतन दुश्मन से छुटकारा, लॉटरी, सट्टा नंबर, वशीकरण करवाना या तुड़वाना, बीमारी में दवा ना लगना। अलीशा बेगम।